मैनू कहिंदा मम्मी तेरी अमल खत्म हो गई है, उत्ते मैं भी डिग पई हाँ। बच्चा मेरा बड़ा चंगी, मेरी नूंह नहीं सी, उह धी सी। मेरे नाल गलबात करनी मम्मी जी, हुण टेंशन नहीं कोई भी रखनी। सरकार कोलों ये हाथ जोड़ के बेनती करके उन्होंने अरदास करती है कि मेरी बच्ची जी छोटी जी है, अपनी माँ को जाती बार देख ले, मेरा बेटा भी देख ले, जाती बार अपनी माँ को। लास्ट एक बार 6 महीने हो गए देखी उन्होंने माँ को, उस बच्ची का मेरे बहुत दुख है। पंजाब सरकार तो यही मांग करना, सेंटर सरकार को, मेरी एक छोटी बच्ची है, एक बार लाश वाले मिलने का मौका, देखने का मौका मिला है, यही मेरी गुजारिश है जी। मैं कश्मीर सिंह जी, पिंड डुगरिया वाला जी दा वसनीक हां। सवेरे सानू पता लगा, फोन किया, पता लगा भी आड़ी नूह जी कनेडा च रही, 6 महीने हो गए इनू, डैथ हो गई है। असी भारत सरकार को पंजाब सरकार को हाथ जोड़ के बेनती करने भी साड़ी नूह की डैड बॉडी वेखण वास्ते बच्ची आदमी बार पीजा मिले, इंसाफ मिले, नाले जिद जो वारदात वो हुई है वह सू इंसाफ मिले, सू पता लगे भी किन्ने मारिया उन्हू, वो अपने आप खुदकुशी नहीं कीती, किसी ने मारिया, तो वह सू इंसाफ मिलना चाहिए। साड़ी भारत सरकार को पंजाब सरकार को हाथ जोड़ के बेनती है कि सू इंसाफ मिले, तो साडे बेटे तो बच्ची विदेश जा के डेड बॉडी वेखन का मौका मिले। कोई नहीं, बेटी नूं ही बाहर भेजे पढ़ा लिखा के, उहदी ख्वाहिश सीगी जान दी चली गई, कोई उहदे विच क्रोध नहीं, कोई लड़ाई झगड़ा नहीं, 6 साल रह के गई सत जी, धीआं वांग रह के गई। किहो जिहा की किवें पता लगा कि सारी गलबात? सर मैं बेटी ने परसों फोन किया, मेरे नाल गलबात की, अपनी बच्ची नाल भी की है। मैंने कहते मम्मा की करते हैं, मैं पुत मैं रोटी बना रही हाँ। कहती की बनाया? मैं क्या मैं दाल चौल माही बनाए है। कहती सीट ने मेरी पोती मेरे कोल खड़ी है, तो कड़ी तो मेरे को फोन चुक के लाई है, वो आदत सी बच्चे की भी अपनी मम्मा नाल गल करनी, मेरे ने इन गल् की, मैं कहती चंगा मम्मी फिर नहीं गल कर दी, तो मैं ना रात को तेरे ना फोन पर गल करांगी जदों ये समझेगी। अभी फोन ठीक दे रहे हैं, मैं अपने बेटे नूं आख्या, मैं क्या अमन ते दिहाड़ी दे 2 बारी सवेरे 11 बजे फोन कर दी है रात नूं, ते अमन दा ना जद दुपहरे फोन आया ना रात नूं, ते इहनूं कहिंदा मम्मी पता नहीं वो क्लास लाण जांदी कि मैं काम ते भी जांदी, थक गई होनी। मैं इहनूं कहा, मैं कहिंदी तूं फोन ला उहनूं, मैसेज भेज दे, उहने भेज देना उसे मौके। इहने मैसेज ही भेजिया, फोन लाया ते उहदा फोन नहीं आया। फिर उस तो बाद दिन चढ़ गया, तो ये काम गया सवेरे, कहिंदा मम्मी उठ मैनू ना चाह बना दे, मैं कद्दू करन जाना। चला चल गया कद्दू करन, उत्थे गया तो बारहों अद्धे एक घंटे बाद आ गया रोंदा कहलांदा, मैनू कहिंदा मम्मी तेरी अमल खत्म हो गई है, उत्थे मैं भी डिग पई हाँ। बच्चा मेरा बड़ा चंगी, मेरी नूंह नहीं सी, उह धी सी। लग गई है, मैं ठीक ठाक है, मैं पूछना मैं ना अमन इना काम बिना बहुता बहुत करा कर, तू पहना तो अपनी सेहत का भी ख्याल रखना, खाया पिया कर, जू जा पिया कर। कहंदी मम्मी देखा मैं ठीक ठाक है, मैं खाँदी पीनी, मैं क्या बदम लैके रख लै जू जास ना, कोई टेंशन टूंशन नहीं, कोई टेंशन नहीं सी। उन्होंने हसना खेलना उन्हें गल्ह, जठानी दरानी दोवें भैन इदा रही जिदा भैन सकिया, उन्हें कोई गलबात नहीं।
ਬੜਾ ਸੋਹਣਾ ਪਰਿਵਾਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ ਪਰਿਵਾਰ ਵਿੱਚ ਮੇਰੇ ਦੋਏ ਬੇਟੇ ਇੱਕ ਮੇਰੀ ਵੱਡੀ ਨੂੰਹ ਹੈ ਤੇ ਬੇਟਾ ਮੇਰਾ ਆਰਮੀ ਚ ਹੈ ਵੱਡਾ ਹਾਂ ਅੱਛਾ ਜੀ ਦੋਏ ਮੇਰੇ ਬੇਟੇ ਬੇਟੇ ਹੈ ਤੇ ਗਾਂ ਉਹਨਾਂ ਦੀ ਬੇਟੀ ਦੀ ਉਮਰ ਕਿੰਨੀ ਸਾਲ ਆ ਹੁਣ ਉਹ ਹੁਣ ਉਹਨੂੰ ਆ ਜੁਲਾਈ ਚ 6 ਸਾਲ ਲੱਗਣਾ ਹੀ ਤਕਰੀਬਨ ਖਰਚਾ ਹੋ ਗਿਆ ਖਰਚਾ ਤੇ ਸਾਡਾ ਬਹੁਤ ਹੋਇਆ ਉਸ ਨੂੰ ਮੈਂ ਪੜ੍ਹਾਇਆ ਲਿਖਾਇਆ ਸਾਰਾ ਕੁਛ ਵੀ ਚੂੜਾ ਤੱਕ ਵੀ ਆਪੇ ਹੀ ਪਾਇਆ ਮੈਂ ਇੱਕ ਧੀ ਧੀ ਕਰਕੇ ਲੈ ਲਈ ਸੀ ਉਹਨਾਂ ਦੇ ਕੋਲੋਂ ਕਿੱਥੋਂ ਦੇ ਰਹਿਣ ਵਾਲੀ ਸੀ ਵੈਸੇ ਪਿੱਛੇ ਆਦਮਪੁਰ ਜਲੰਧਰ ਦੇ ਲਾਗੇ ਅੱਛਾ ਕੋਈ ਘਰ ਲਾਗੇ ਪਿੰਡ ਆ ਜੀ ਹਾਂਜੀ ਪਿੰਡ ਆ ਜੀ ਲਾਗੇ ਕੋਈ ਹਾਂਜੀ ਉਹ ਦੇਸੀਆਂ ਪਿੰਡ ਅੱਛਾ ਜੀ ਹਾਂਜੀ ਹੁਣ ਕੀ ਮੰਗ ਕਰਦੇ ਬੇਟੀ ਛੋਟੀ ਆ ਕੀ ਸਰਕਾਰ ਤੋਂ ਮੰਗ ਮੈਂ ਸਰਕਾਰ ਕੋਲੋਂ ਇਹ ਹੱਥ ਜੋੜ ਕੇ ਬੇਨਤੀ ਕਰਕੇ ਉਹਨਾਂ ਦੇ ਅੱਗੇ ਅਰਦਾਸ ਕਰਦੀ ਹਾਂ ਵੀ ਮੇਰੀ ਬੱਚੀ ਜਿਹੜੀ ਛੋਟੀ ਜਿਹੀ ਹੈ ਆਪਣੀ ਮਾਂ ਨੂੰ ਜਾਂਦੀ ਵਾਰ ਦੇਖ ਲਏ ਮੇਰਾ ਬੇਟਾ ਵੀ ਦੇਖ ਲਵੇ ਜਾਂਦੀ ਵਾਰ ਆਪਣੀ ਮਾਂ ਨੂੰ ਲਾਸਟ ਇੱਕ ਵਾਰੀ 6 ਮਹੀਨੇ ਹੋ ਗਏ ਦੇਖੇ ਉਹਨੂੰ ਮਾਂ ਨੂੰ ਉਸ ਬੱਚੀ ਦਾ ਮੈਨੂੰ ਬਹੁਤ ਦੁੱਖ ਹੈ ਸਰ ਉਹਨਾਂ ਦੀ ਗੱਲਬਾਤ ਕੋਈ ਨਹੀਂ ਉਹ ਗਏ ਇੱਥੋਂ ਬੜੇ ਸੋਹਣੇ ਗਏ ਨੇ ਆਪਣਾ ਅਤੇ ਮੈਂ ਲਾਸਟ ਵਾਰੀ ਜਦੋਂ ਗੱਲ ਹੋਈ ਮੈਂ ਮੰਦਰ ਜਾ ਰਿਹਾ ਸੀ ਜੀ ਅਤੇ ਉਹਨੂੰ ਗੱਡੀ 'ਚ ਮੈਨੂੰ ਉਹਦਾ ਫੋਨ ਆਉਂਦਾ ਅਤੇ ਉਹ ਮੈਨੂੰ ਕਹਿੰਦੀ ਕਿੱਥੇ ਜਾ ਰਹੇ ਹੋ ਮੈਂ ਕਿਹਾ ਵੀ ਮੈਂ ਬਾਬੇ ਮੁਰਾਦ ਸ਼ਾਹ ਦੇ ਮੱਥਾ ਟੇਕਣ ਜਾ ਰਿਹਾ ਕਿਉਂਕਿ ਅਸੀਂ ਫਾਈਲ ਲਾਉਣੀ ਸੀ ਸੋਮਵਾਰ ਨੂੰ ਆਪਣੀ ਜੀ ਅਤੇ ਉਹ ਕਹਿੰਦੀ ਮੈਨੂੰ ਕਹਿੰਦੀ ਵੀ ਆਪਣੇ ਪੇਪਰ ਅਪਲਾਈ ਤੁਹਾਡੇ ਮੈਂ ਕਰ ਦਿੰਦੀ ਤੁਸੀਂ ਮੇਰੇ ਕੋਲ ਆ ਜਾਓ ਸਾਡਾ ਅਤੇ ਇਸ ਕਰਕੇ ਅਸੀਂ ਮੈਂ ਉੱਥੇ ਮੱਥਾ ਟੇਕਣ ਗਿਆ ਮੈਂ ਕਿਹਾ ਪਹਿਲਾਂ ਚਲੋ ਰੱਬ ਦੇ ਨਾਂ ਦੇ ਜਿਹੜਾ ਕੰਮ ਹੈ ਮੈਂ ਕਿਹਾ ਉਹ ਕਰਨੇ ਆ ਪਹਿਲਾਂ ਕਹਿੰਦੀ ਠੀਕ ਆ ਜਾਂਦੇ ਮੈਨੂੰ ਫੋਨ ਆ ਗਿਆ ਅਤੇ ਗੱਡੀ 'ਚ ਗੱਡੀ ਲੱਗੀ ਵੱਜਣ ਅਤੇ ਫੋਨ 'ਤੇ ਮੇਰੇ ਨਾਲ ਗੱਲ ਕੀਤੀ ਮੈਨੂੰ ਕਹਿੰਦੀ ਮੈਂ ਕਿਹਾ ਗੱਡੀ 'ਚ ਗੱਡੀ ਲੱਗੀ ਵੱਜਣ ਮੈਂ ਤੈਨੂੰ ਬਾਅਦ 'ਚ ਫੋਨ ਕਰਦਾ ਜੀ ਕਹਿੰਦੀ ਠੀਕ ਆ ਉਹਨੇ ਫੋਨ ਕਰਤਾ ਮੈਂ ਕਿਹਾ ਚੱਲ ਨਹੀਂ ਤਾਂ ਸਵੇਰੇ ਤੈਨੂੰ ਕਰ ਲਵਾਂਗਾ ਤੂੰ ਸੌਂ ਜੀ ਮੈਂ ਕਿਹਾ ਤੇਰਾ ਹੁਣ ਸੌਣ ਦਾ ਟਾਈਮ ਹੋਇਆ ਅਤੇ ਉਹ ਜਦੋਂ ਮੈਂ ਇੰਨੀ ਗੱਲ ਕਹਿ ਕੇ ਮੈਂ ਫੋਨ ਕੱਟ ਦਿੱਤਾ ਮੈਂ ਉੱਥੇ ਜਾ ਕੇ ਫੋਟੋਆਂ ਖਿੱਚੀਆਂ ਫਿਰ ਮੈਂ ਉੱਥੇ ਜਾ ਕੇ ਉਹਨੂੰ ਫੋਟੋਆਂ ਪਾਈਆਂ ਕਿ ਮੈਂ ਇੱਥੇ ਆ ਦੇਖ ਲਓ ਬਾਬੇ ਦੇ ਦਰਸ਼ਨ ਤੂੰ ਵੀ ਕਰ ਲੈ ਜੀ ਅਤੇ ਉਹੀ ਮੇਰੇ ਨਾਲ ਜਿਹੜੇ ਮੈਸੇਜਾਂ ਦੇ ਗੱਲ ਉਸੇ ਰਾਤ ਜਿਹੜੀ ਹੋਈ ਜੇ ਉੱਥੇ ਗਿਆ ਸ਼ਾਮ ਨੂੰ ਮੈਂ ਆ ਕੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ ਕੋਈ ਜਵਾਬ ਨਹੀਂ ਆਇਆ ਉਹਦਾ ਕੋਈ ਮੇਰਾ ਫੋਨ ਰਿਸੀਵ ਨਹੀਂ ਕੀਤਾ ਕੱਲ੍ਹ ਵੀ ਮੈਂ ਪੂਰੀ ਰਾਤ ਉਹਨੂੰ ਮੈਸੇਜ ਕੀਤੇ ਫਿਰ ਮੈਂ ਹਾਰ ਕੇ ਦੁਖੀ ਹੋ ਕੇ ਮੈਂ ਕਿਹਾ ਯਾਰ ਤੂੰ ਕਿਉਂ ਫੋਨ ਬੰਦ ਕੀਤਾ ਜੇ ਤੇਰਾ ਮੰਨ ਲਓ ਤੇਰਾ ਫੋਨ ਕਿਸੇ ਨੇ ਖੋਲਿਆ ਤੇਰੇ ਕੋਲ ਜਾਂ ਕਾਲੇ ਕੁਲਿਆ ਨੇ ਕਿਉਂਕਿ ਉੱਧਰ ਹੈਗਾ ਇਹ ਕੰਮ ਚੱਲਦਾ ਸਿਸਟਮ ਕੁੜੀਆਂ ਕੜੀਆਂ ਖੋਲਣਦੇ ਆ ਮੈਂ ਕਿਹਾ ਜੇ ਤੇਰੇ ਕੋਲ ਫੋਨ ਖੋਲਿਆ ਤੇ ਤੂੰ ਮੈਂ ਕਿਹਾ ਕਿਸੇ ਦੇ ਨੰਬਰ ਤੋਂ ਲੈ ਕੇ ਮੈਨੂੰ ਮਰਜ਼ੀ ਮਿਸ ਕਾਲ ਦੇ ਮਾਰ ਵੀ ਤੂੰ ਕਿੱਥੇ ਆ ਠੀਕ ਠਾਕ ਆ ਤੈਨੂੰ ਤੇ ਨਹੀਂ ਕੋਈ ਪ੍ਰੋਬਲਮ ਆਈ ਹੋਇਆ ਕੀ ਆ ਕੋਈ ਮੈਨੂੰ ਜਵਾਬ ਨਹੀਂ ਆ ਮੈਂ ਮੈਸੇਜ ਕਰਦਾ ਰਿਹਾ ਰਾਤੀ ਕੁੜੀ ਕਹਿੰਦੀ ਕਿ ਮੈਂ ਗੱਲ ਕਰਨੀ ਆ ਅਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਕੋਈ ਨਹੀਂ ਮੈਂ ਕਰਨਾ ਫਿਰ ਉਹਨੂੰ ਮੈਂ ਮੈਸੇਜ ਲਿਖਿਆ ਮੈਂ ਕਿਹਾ ਜੇ ਇਹਦੇ ਨਾਲ ਤਾਂ ਗੱਲ ਕਰ ਲਿਆ ਹੁਣ ਤੂੰ ਫੋਨ ਕਿਹਦਾ ਕਿਉਂ ਨਹੀਂ ਕਰਨ ਦੀ ਕਿਹੜੀ ਗੱਲ ਤੋਂ ਫੋਨ ਬਣਦਾ ਪ੍ਰੋਬਲਮ ਕੀ ਤੇਰੀ ਸਿਹਤ ਨਹੀਂ ਤੇਰੀ ਠੀਕ ਜਾਂ ਕੀ ਚੱਕਰ ਹੈ ਉਹਨੇ ਤਾਂ ਵੀ ਕੋਈ ਜਵਾਬ ਦਿੱਤਾ ਮੈਂ ਫਿਰ ਸਵੇਰੇ ਹਾਰ ਕੇ ਦੁਖੀ ਹੋ ਕੇ ਮੈਂ ਕਿਹਾ ਯਾਰ ਪਤਾ ਨਹੀਂ ਕਿਉਂ ਨਹੀਂ ਫੋਨ ਕਰਦੀ ਮੈਂ ਮੇਰੇ ਕੋਲ ਇਹਨਾਂ ਦੇ ਨਾ ਇੱਕ ਦਿਨ ਮੋਬਾਈਲ ਨੰਬਰ ਹੀ ਮੈਨੂੰ ਆਪਣਾ ਮੈਨੂੰ ਵਿੱਚ ਫੋਨ ਆ ਗਿਆ ਮੈਂ ਫੋਨ ਕਰਦਾ ਪਿਆ ਵਿੱਚ ਫੋਨ ਵੀ ਆਇਆ ਮੈਂ ਕਿਹਾ ਫੋਨ ਕਿੱਥੇ ਕਰਦੀ ਪਈ ਹੈ ਕਹਿੰਦੀ ਮੈਂ ਕਰਦੀ ਪਈ ਹਾਂ ਉਹਨੂੰ ਮੇਰੀ ਨਾ ਮਕਾਨ ਮਾਲਕਾਂ ਦਾ ਫੋਨ ਆਇਆ ਇਹਨੇ ਮੈਨੂੰ ਫੋਟੋ ਖਿੱਚ ਕੇ ਭੇਜਤੀ ਅਤੇ ਉਹ ਫੋਟੋ ਦਾ ਮੈਂ ਨੰਬਰ ਐਡ ਕੀਤਾ ਫਿਰ ਮੈਂ ਨੰਬਰ ਦੇਖਿਆ ਮੈਂ ਕੱਢਿਆ ਅਤੇ ਫਿਰ ਮੈਂ ਉਹਨਾਂ ਨੂੰ ਉਸ ਨੰਬਰ 'ਤੇ ਉਹਨਾਂ ਮਾਲਕਾਂ ਨੂੰ ਫੋਨ ਕੀਤਾ ਕਿ ਭਾਅ ਜੀ ਮੇਰੀ ਨਾ ਵਾਈਫ ਹੈ ਮਨ ਅਤੇ ਉਹ ਤੁਹਾਡੇ ਕੋਲ ਇੱਥੇ ਕਿਰਾਏ 'ਤੇ ਰਹਿੰਦੀ ਹੈ ਉਹਦਾ ਦੂਜਾ ਦਿਨ ਚੜ੍ਹ ਗਿਆ ਅੱਜ ਅਤੇ ਉਹਦਾ ਕੋਈ ਕਨੈਕਟ ਨਹੀਂ ਹੋ ਰਿਹਾ ਉਹਨੂੰ ਵੀ ਮੈਸੇਜ ਕੀਤਾ ਸੀ ਰਾਤੀ ਅਤੇ ਉਹਨੇ ਵੀ ਮੈਨੂੰ ਕੋਈ ਜਵਾਬ ਦਿੱਤਾ ਫਿਰ ਸਵੇਰੇ ਮੈਂ ਟਰੈਕਟਰ ਚੁੱਕਿਆ ਮੈਂ ਕੱਦੂਗੰਜ ਵਾਲਾ ਝੋਨਾ ਲਾਉਣਾ ਸੀ ਉੱਥੇ ਮੈਂ ਜਾ ਕੇ ਫਿਰ ਮੈਸੇਜ ਕੀਤਾ ਉਹਨੂੰ ਅਤੇ ਉਹਨੇ ਮੈਸੇਜ ਮੇਰਾ ਸੀਨ ਕਰ ਲਿਆ ਅਤੇ ਅੱਗੋਂ ਉਹਨੇ ਜਵਾਬ ਕੋਈ ਨਹੀਂ ਮੈਨੂੰ ਦਿੱਤਾ ਫਿਰ ਮੈਂ ਉਹਨੂੰ ਲਿਖਿਆ ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਮੇਰੇ ਨਾ ਇਹ ਨੰਬਰ ਮੇਰੀ ਵਾਈਫ ਦਾ ਆ ਅਤੇ ਮੇਰੇ ਹਸਬੈਂਡ ਨਾਲ ਗੱਲ ਕਰ ਲਓ ਮਕਾਨ ਮਾਲਕ ਨੇ ਹਾਂਜੀ ਮਕਾਨ ਮਾਲਕ ਨੇ ਉਹਨੇ ਕਿਹਾ ਮੇਰੇ ਹਸਬੈਂਡ ਨਾਲ ਗੱਲ ਕਰ ਲਓ ਉਹਨੇ ਮੈਨੂੰ ਨੰਬਰ ਦਿੱਤਾ ਮੈਂ ਫਿਰ ਐਡ ਕੀਤਾ ਅਤੇ ਉਹ ਮੇਰੇ ਕੋਲ ਨਾ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਅ ਜੀ ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਅਤੇ ਮੈਂ ਕਿਹਾ ਵੀ ਮੈਨੂੰ ਕੋਈ ਮਤਲਬ ਨਹੀਂ ਗੱਲ ਕਰਦਾ ਸਿਰਫ ਮੈਂ ਇਹ ਪੁੱਛਣਾ ਕਿ ਮੇਰੀ ਘਰ ਨੂੰ ਕੋਈ ਵੀ ਕੁੜੀ ਤੰਗ ਕਰਦੀ ਪਈ ਹੈ 2 ਮਿੰਟ ਓਨਲੀ ਫੋਨ ਕਰ ਲਿਆ ਅਤੇ ਬਸ ਮੈਨੂੰ ਹੋਰ ਕੋਈ ਨਹੀਂ ਹੈ ਬਾਕੀ ਫਿਰ ਜਦੋਂ ਉਹਦਾ ਟਾਈਮ ਲੱਗੇ ਜੇ ਕੰਮ ਦੇ ਬਿਜ਼ੀ ਆ ਮੈਂ ਨਹੀਂ ਡਿਸਟਰਬ ਕਰਦਾ ਆਪੇ ਆ ਕੇ ਕਰ ਲੇਗੀ ਫਿਰ ਥੋੜ੍ਹੀ ਦੇਰ ਬਾਅਦ ਉਹ ਬੰਦੇ ਨੇ ਮੈਨੂੰ ਫੋਨ ਕੀਤਾ ਅਤੇ ਫੋਨ ਕੀਤਾ ਤਾਂ ਮੈਨੂੰ ਕਹਿੰਦਾ ਹਾਂਜੀ ਭਾਅ ਜੀ ਕੌਣ ਮੈਂ ਕਿਹਾ ਮੇਰਾ ਨਾਂ ਜੀ ਲਖਵੀਰ ਸਿੰਘ ਆ ਅਤੇ ਮੈਂ ਕਹਿੰਦੀ ਮੈਂ ਕਿਹਾ ਵੀ ਅਮਨ ਪ੍ਰੀਤ ਦਾ ਮੈਂ ਵਾਈਫ ਕਹਿੰਦਾ ਅਮਨ ਜਿਹੜੀ ਮੈਂ ਤੁਹਾਡੇ ਕੋਲ ਕਮਰੇ 'ਚ ਰਹਿੰਦੀ ਆ ਕਹਿੰਦਾ ਜਿਹੜੀ ਉੱਥੋਂ ਦੀ ਹੈ ਜਲੰਧਰ ਲਾਗੇ ਕੀ ਆਦਮਪੁਰ ਦੀ ਕੁੜੀ ਮੈਂ ਕਿਹਾ ਹਾਂ ਕਹਿੰਦਾ ਉਹਦੀ ਤਾਂ ਡੈਥ ਹੋਈ ਨੂੰ ਅੱਜ ਦੂਜਾ ਦਿਨ ਹੋ ਗਿਆ ਜੀ ਮੈਂ ਕਿਹਾ ਉਹਦੀ ਡੈਥ ਹੋਈ ਨੂੰ ਦੂਜਾ ਕਹਿੰਦਾ ਉਹਨੇ ਸੁਸਾਈਡ ਕਰ ਲਿਆ ਕਹਿੰਦਾ ਮੈਂ ਕਿਹਾ ਸੁਸਾਈਡ ਕਰ ਕੇ ਮੈਂ ਉੱਥੇ ਪੈਲੀ 'ਚ ਕੰਮ ਕਰਦਾ ਪਿਆ ਬਾਂਦਾ ਪਿਆ ਮੇਰੇ ਹੱਥੋਂ ਟਰੈਕਟਰ ਵੀ ਛੁੱਟ ਗਿਆ ਮੈਂ ਛਾਲ ਮਾਰ ਕੇ ਮੈਂ ਰੋਂਦਾ ਕਰਲਾਉਂਦਾ ਉੱਥੇ ਬਹਿ ਕੇ ਮੈਨੂੰ ਚੱਕਰ ਆ ਕੇ ਮੈਂ ਡਿੱਗ ਪਿਆ ਉੱਥੇ ਮੈਂ ਰੋਂਦਾ ਕਰਲਾਉਂਦਾ ਮੁੜ ਕੇ ਮੇਰੇ ਨਾਲ ਦਾ ਜਿਹੜਾ ਉਹਨੇ ਮੈਨੂੰ ਫੜਿਆ ਪਾਓ ਮੈਨੂੰ ਮੋਟਰਸਾਈਕਲ ਬਿਠਾ ਕੇ ਲਿਆ ਕੇ ਘਰ ਆਇਆ ਮੈਂ ਘਰ ਦੱਸਿਆ
ਵਿਆਹ ਗੱਲ ਹੋ ਗਈ ਆ ਅਤੇ ਸਰ ਮੈਨੂੰ ਇਹ ਆ ਕਿ ਮੈਂ ਕਹਿੰਦਾ ਉੱਦਾਂ ਦੇ ਉਹ ਛੱਡ ਗਈ ਆ ਮੇਰੀ ਨਿੱਕੀ ਜਿਹੀ ਬੱਚੀ ਆ ਆਖਰੀ ਵਾਰ ਦੀ ਸਾਡੀ ਡਿਮਾਂਡ ਆ ਕਿ ਉਹਨੂੰ ਮੈਂ ਆਪਣੇ ਹੱਥੀ ਦੇਖਣਾ ਚਾਹੁੰਦਾ ਉਹਨੂੰ ਮੈਂ ਮੈਨੂੰ ਹੋਰ ਕੋਈ ਇਲਾਜ ਨਹੀਂ ਮੈਨੂੰ ਸਿਰਫ ਆਪਣੇ ਉਹਨੂੰ ਇੱਕ ਵਾਰੀ ਮਿਲਣਾ ਚਾਹੁੰਦਾ ਆਖਰੀ ਵਾਰ ਚਾਹੁੰਦਿਆਂ ਨੂੰ ਕਿੰਨਾ ਕਿੰਨਾ ਸਮਾਂ ਹੋ ਗਿਆ ਸੀ ਵੀਰੇ ਵਿਆਹ ਨੂੰ ਸਮਾਂ ਸਰ 6 ਸਾਲ ਹੋ ਗਿਆ ਵਿਆਹ ਨੂੰ ਅੱਛਾ ਇੱਕ ਛੋਟੀ ਬੱਚੀ ਆ 6-7 ਸਾਲ ਬਾਹਰ ਗਿਆ ਉਹਨੂੰ ਕਿੰਨਾ ਚਿਰ ਹੋ ਗਿਆ ਉਹਨੂੰ 6 ਮਹੀਨੇ ਹੋਏ ਆ ਜੀ 6 ਮਹੀਨੇ ਤਾਂ ਲੱਗਾ ਉਹਨੇ ਮੇਰੇ ਪੇਪਰ ਅਪਲਾਈ ਕਰਨੇ ਸੀ ਮੈਨੂੰ ਮੇਰੀ ਉਹ ਫਾਈਲ ਦੇਖੋ ਕਿਹੜੀ ਕਿਹੜੀ ਜਗ੍ਹਾ 'ਤੇ ਕਿਹੜੀ ਜਗ੍ਹਾ 'ਤੇ ਸੀ ਵੀਰੇ ਕਨੇਡਾ ਸਰੀ ਦੇ ਵਿੱਚ ਸੀ ਅੱਛਾ ਸਰੀ ਦੇ ਵਿੱਚ ਕਿਹੜੀ ਜਗ੍ਹਾ 'ਤੇ ਖਾਸ ਕੋਈ ਐਡਰੈਸ ਖਾਸ ਸਰ ਮੈਨੂੰ ਐਡਰੈਸ ਉਹਨੇ ਕੀ ਦੱਸਿਆ ਸੀ ਚਲੋ ਕੋਈ ਮਤਲਬ ਹੁਣ ਮੇਰੀ ਮੰਗ ਕੀ ਕਰਦੇ ਤੁਸੀਂ ਕੀ ਚਾਹੁੰਦੇ ਸਰ ਮੈਂ ਇਹ ਗੱਲ ਕਹਿੰਦਾ ਕਿ ਮੈਂ ਆਖਰੀ ਵਾਰ ਉਹਨੂੰ ਮਿਲਣ ਦੇਖਣਾ ਚਾਹੁੰਦਾ ਹੋਰ ਕੱਖ ਨਹੀਂ ਮੇਰੀ ਮੰਗ ਮੈਂ ਆਖਰੀ ਵਾਰ ਉਹਨੂੰ ਆਪਣੇ ਹੱਥਾਂ ਨੂੰ ਜੋ ਵੀ ਕਰਨਾ ਚਾਹੁੰਦਾ ਮੇਰੀ ਹੋਰ ਕੋਈ ਮੰਗ